ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਗਿਆਨੀ ਜੀ ਅੰਗਵੀਰ ਸਿੰਘ ਜੀ ਜੋ USA ਤੋਂ ਪਹੁੰਚੇ ਹਨ, ਦਮਦਮੀ ਟਕਸਾਲ ਦੇ ਵਿਦਿਆਰਥੀ ਜਿਨ੍ਹਾਂ ਨੇ 4 ਦਿਨ ਸਮਾਗਮ ਵਿੱਚ ਹਾਜ਼ਰੀ ਭਰੀ ਹੈ, ਕੱਲ੍ਹ ਨੂੰ ਵਾਪਸੀ ਹੈ। ਸੋ ਤਹਿ ਦਿਲ ਤੋਂ ਧੰਨਵਾਦ ਆ ਸਾਰੇ ਹੀ ਪ੍ਰਬੰਧਕ ਵੱਲੋਂ, ਸਾਰੇ ਨੌਜਵਾਨਾਂ ਵੱਲੋਂ ਇਹਨਾਂ ਦਾ, ਇਹਨਾਂ ਨੂੰ ਜਿਵੇਂ ਆਖਿਆ ਜਾਂਦਾ ਹੈ, ਜਿਨ੍ਹਾਂ ਨੇ ਵਿਚਿੱਤਰ ਨਾਟਕ ਦੀ ਕਥਾ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੇ, ਮਹਾਰਾਜ ਸਾਹਿਬ ਜੀ ਦੇ ਚਾਨਣੇ ਆਪ ਪਾਏ ਹਨ, ਆਪ ਸੰਗਤਾਂ ਨੂੰ ਸਰਵਣ ਕਰਾਏ ਹਨ। ਸੋ ਤਹਿ ਦਿਲ ਤੋਂ ਧੰਨਵਾਦ ਹੈ। ਉਹ ਹੁਣ ਭਾਈ ਮਹਿਲ ਸਿੰਘ ਜੀ ਕਵਿਸ਼ਰੀ ਜਥਾ, ਸੋ ਉਹਨਾਂ ਦੇ ਭਚੰਗੀ ਬੜੇ ਹੀ ਜੋਸ਼ ਨਾਲ ਜੋ ਬਾਰਾਂ ਗਾਉਂਦੇ ਹਨ, ਉਹ ਆਪ ਜੀ ਨੂੰ 40 ਮਿੰਟ ਵਾਸਤੇ ਕਵਿਸ਼ਰੀ ਬਾਰਾਂ ਰਾਹੀਂ ਨਿਹਾਲ ਕਰਨਗੇ। ਇਹਨਾਂ ਤੋਂ ਉਪਰੰਤ ਭਾਈ ਪਿੰਦਰਪਾਲ ਸਿੰਘ ਜੀ ਵੀ ਪਹੁੰਚ ਰਹੇ ਹਨ, ਸੋ ਉਹਨਾਂ ਨੇ ਹਾਜ਼ਰੀ ਭਰਨੀ ਹੈ। ਭਾਈ ਓਂਕਾਰ ਸਿੰਘ ਜੀ ਬਾਕੀ ਜਥੇ ਵੀ ਪਹੁੰਚ ਰਹੇ ਹਨ, ਸੋ ਨਾਲ ਨਾਲ ਦਾ ਧੰਨਵਾਦ ਕਰ ਦੇਵੇ ਜੋ ਨਾਨਕ ਸਰ 68 ਉੱਥੋਂ ਦੇ ਪ੍ਰਬੰਧਕ ਪੁੱਜੇ ਹਨ, ਉਹਨਾਂ ਨੇ ਵੀ ਸੇਵਾ ਵਿੱਚ ਹਿੱਸਾ ਪਾਇਆ ਹੈ। ਟੀ ਵੀ ਡੇਲ ਗੁਰਦੁਆਰਾ ਸਾਹਿਬ, ਸਿੱਖ ਟੈਂਪਲ ਲੀਡਸ, ਸਾਰਿਆਂ ਦਾ ਹੀ ਤਹਿ ਦਿਲ ਤੋਂ ਨਾਲ ਨਾਲ ਧੰਨਵਾਦ ਕੀਤਾ ਜਾਂਦਾ ਹੈ। ਜਿੰਨੀਆਂ ਵੀ ਸੰਗਤਾਂ ਨੇ ਹੁਣ ਤੱਕ ਸੇਵਾ ਵਿੱਚ ਹਿੱਸਾ ਪਾਇਆ ਹੈ, ਸਾਰਿਆਂ ਦਾ ਧੰਨਵਾਦ, ਕਿਉਂਕਿ ਸੰਗਤਾਂ ਇੱਥੇ ਪਿੱਛੇ ਆ ਕੇ ਮਾਇਆ ਦੀ ਸੇਵਾ ਉੱਦਾਂ ਕਰੀ ਜਾ ਰਹੀਆਂ ਹਨ। ਜਿਹਨਾਂ ਸੰਗਤਾਂ ਨੂੰ ਰਸੀਦ ਚਾਹੀਦੀ ਉਹ ਪਿੱਛੇ ਬੈਠੇ ਹਨ, ਸੋ ਆਪ ਜੀ ਉੱਥੋਂ ਰਸੀਦ ਵੀ ਪ੍ਰਾਪਤ ਕਰ ਰਹੇ ਹੋ, ਕਰ ਸਕਦੇ ਹੋ। ਸੋ ਸਾਰਿਆਂ ਦਾ ਧੰਨਵਾਦ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ। ਉਦੋਂ ਕੌਮ ਜਵਾਨੀਆਂ ਮਾਣਦੀਆਂ, ਜਦੋਂ ਜਵਾਨੀਆਂ ਦਾ ਉਦੋਂ ਕੌਮ ਦਾ ਹੋਵੇ ਭਵਿੱਖ ਰੋਸ਼ਨ ਹੁੰਦਾ, ਦਾਨ ਜਦੋਂ ਬਲੀ ਦਾਨੀਆਂ ਦਾ ਬਣਦਾ ਫਰਜ ਹੈ ਕੌਮ ਦੇ ਬਾਨੀਆਂ ਦਾ। ਜ਼ਾਲਮ ਜ਼ੁਲਮ ਕਮਾਉਣਗੇ ਜਦੋਂ ਤੀਕਰ ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ। ਛਾਡੇ ਖੇਤ ਜਦੋਂ ਦੀ ਦੂਰ ਹੋਈ ਤੈਥੋਂ ਨਿਮਾਣੀ ਚੈਣ ਪਾਇਆ ਨੀ, ਏਤੀ ਮਾਰ ਪੈਂਦੀ ਤੋਂ ਕਿ ਤੈਨੂੰ ਦਰਦ ਹੋਇਆ ਨੀ। ਸੁਣਾਈਆਂ ਜਾਲਤੀ ਜਿੰਦਣੀ ਮਿਣਾ ਹੈ ਸ੍ਰਿਸ਼ਟ ਤੇਰੀ ਦਾ, ਜ਼ਲਵਾ ਦ੍ਰਿਸ਼ਟ ਤੇਰੀ ਦਾ। ਜਦੋਂ ਦੀ ਦੂਰ ਹੋਈ ਤੈਥੋਂ ਨਿਮਾਣੀ ਚੈਣ ਪਾਇਆ ਨੀ, ਏਤੀ ਮਾਰ ਪੈਂਦੀ ਤੋਂ ਕਿ ਤੈਨੂੰ ਦਰਦ ਹੋਇਆ ਨੀ। ਸੁਣਾਈਆਂ ਜਾਲਤੀ ਜਿੰਦਣੀ ਮਿਣਾ ਹੈ ਸ੍ਰਿਸ਼ਟ ਤੇਰੀ ਦਾ, ਜ਼ਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ। ਸਾਡੀਆਂ ਹਰਕਤਾਂ ਕਰਕੇ
सीता साहब ज्यों दे हाँ तेरिया बरकतों करके थकी मार के हाका की मोहगर इस्त तेरी दा जलवा चिंद चौदी है गुरु जी दृष्ट तेरी दा दी तार टिली है तुम्बा खड़क दा क्यों नी सुटता तनश क्यों यार जन्म दाने बड़क दा क्यों नी जुआ समखा गया यकला बुद्धि तारिष्ट तेरी दा जलवा चिंत चौदी है गुरु जी दृष्ट तेरी दा आजा सोने आया जा तड़फ दी जान दे बदले तड़फ दी जान दे बदले अपने बिरद दे बदले हो अपने बिरद दे बदले जी धर्म ईमान दे बदले दमादी रास दा कर जा फिकर है किस्त तेरी दा जलवा चिंद चौदी है गुरु जी दृष्ट तेरी दा निबादे तोड़ लगिया नू निबादे तोड़ लगिया नू बुले क्यों सुखन प्यारा दा मैं ता प्रीत मां सुनया तू पक्का यार यारा दा ए नगमा प्यार दा परिया पिया फारिस्त तेरी दा जलवा जिंद चौंदी है गुरु जी दृष्ट तेरी दा तब जोर ना चलदा मेरे विच अकलवी कमने खाले लोड अगर जाने बच्चे बस चंद ही दमने दीवाना बन गया भई का जी हां बहिस्त तेरी दा जलवा जिंद चौंदी है गुरु जी दृष्ट तेरी दा गुरु जी दृष्ट तेरी दा गुरु जी दृष्ट आजा न बाहो शाह न शाहो राजा न राज पाना न पान देवा न देव उपमा महान ऐसे दीन दयाल सतगुरु गुरु ग्रंथ साहिब महाराज दी पावन पवित्र गोद अंदर सज बैठे पवित्र आत्मा गुरु खालसा साध संगत जीओ आओ सब तो पहला श्री गुरु हरगोबिंद साहब महाराज दे पोतरे गुरु तेग बहादुर महाराज दे लखते जिगर नीले दे शाह सवार कलगियां वाले पातशाह महाराज जी दी बख्शिश दोहराइए कोई भी रसना वांझी ना रहे सब माई भाई फतेह दे सिमरन नाल जुड़ो और उस सिमरन दे मिले बल विचों दासरियां नू कुछ बोलण दा बल बख्श करो प्यार सहित आखो जी वाहिगुरु जी का खालसा वाहिगुरु जी की फतेह पार ब्रह्म होआ सहाई कथा कीर्तन सुखदाई जैसो गुर उपदेसिया मैं तैसो कहा पुकार नानक कहे सुन रे मना कर कीर्तन होए उदार साढ़े तो पहलो आप गुरमुखां दे कोलों कीर्तन कथा सरवण कर रहे सी मैं अपने मन की अवस्था दसदा भी मैं ना भी जे भाई साहब 24 घंटे भी कथा करते रहिंदे ना तो इन्ना रस बनया भी 24 घंटे भी बह के सुन सकते स गुरु कृपा करे मैं तुहाडी सेवा विच इतिहास बयान करन लगा कलगियां वाले पातशाह महाराज अपने पुत्रां नूं शहीद करवा के दमदमा साहब की धरती ते सज बैठे सन भाई दया भाई डल्ले ने कुछ मोहरां ते एक घोड़ा भेट किया ते छोटे साहबजादियां ते वड्डे साहबजादियां की कहानी का महाराज के नाल अफसोस करन लग पिया ते गल करद्या करद्या एक ए कर बैठा भी महाराज तुहाडियां अखां दे सामने तुहाडे पुत शहीद हो गए
इस सदमे नूं इस दुख नूं तुसां सहारिया किवें? सतगुरु कहण लगे, बह जा भाई डल्या तैनूं दसदे आं। भाई मान सिंह सतगुरां उत्ते चौर साहब कर रहे सी। भाई मान सिंघा, डल्ले नूं दसदे मैं आनंदपुर कितना छड्डिया, इहनूं छोटियां दी कहानी भी सुना दे, वड्डियां दा साका भी सुना दे। भाई मान सिंह भाई डल्ले नूं छोटे साहबजादे माता गुजरी जी दी वड्डे साहबजादां दी शहादत दी कहानी सुना रहा। ते कहानी सुनदियां सुनदियां भाई डल्ला इन्ना बसमाद विच चले गया, धरती ते लीकां वाही आउंदा ते उहनां नूं मिटाई आउंदा, लीकां वाही आउंदा ते उहनां नूं मिटाई आउंदा। जदों कहानी समाप्त होई, सतगुरु कहण लगे, डल्या तैनूं पता लगा मैं अपने बच्चियां दा अपनियां अखां सामने दुख किवें सहारिया? आंदा सतगुरु, कोई पता नहीं लगा। महाराज कहण लगे, जदों दा तूं धरती ते बैठा मैनूं दस भी किन्नियां लीकां धरती ते वाहियां ते किन्नियां मिटाइयां। सतगुरु, यह भी कोई पता नहीं लगा। पता तैनूं क्यों नहीं लगा? लीकां तुइयों वाहियां ना ते तुइयों मिटाइयां, ते तैनूं पता क्यों नहीं गा? आंदा महाराज जी, मैं बच्चियां दी शहादत दी कहानी सुनदियां सुनदियां इन्ना डुब चुका सा कि मैनूं पता ही नहीं रहा भी मैं अपने हत्थां पैरां दे नाल की कुछ कर रहा। सतगुरु कहण लगे, डल्या ये तेरे सवाल का जवाब है। तू सानू पुछया सी भी अपने बच्चियां दा तू अपनियां अखां सामने दुख किवें सहारिया? जितना कहानी सुनदियां सुनदियां तैनू कुछ पता नहीं ना रहा। मैं ज्यों अकाल की दरगाह तो तुरिया, मेरी उस परमेशर दे नालों एक मिनट भी लिब नहीं टुटी। मैनू पता नहीं रहा भी किहड़े वेले बच्चियां दे जन्म होए, किहड़े वेले वो जवान होए ते किहड़े वेले शहीद हो गए। यह है गुरु गोबिंद सिंह जी का आदर्श जिहड़ा उन्हां अपने खालसे नूं बख्श किया। सतगुरु पातशाह जी का इतिहास सरवण कर रहे सी, मैनू नौजवानों वीरां वल्लों कुछ फरमाइश एक दो आईया, मैं वह पूरियां अपने समय करन दा यतन करूँगा। कलगियां वाले पातशाह महाराज जिन्हां दियां तीन शादियां, कोई इतिहासकार भुलड़े कहिंदे भी महाराज की एक तो शादी वध बयान ना कीती जावे। जिहड़ी माता जीतो जी सी वह बहुत सुंदर करके उहदा नाम सुंदरी सी, पर जदों इतिहास नूं वाचिया जाए जिहड़ी माता जीतो जी सी उहदा पेका घर जिहड़ा उह लाहौर विखे है, जिहड़ी माता सुंदरी जी सी उहदा पेका घर हुशियारपुर दे लागे बजवाड़ा पिंड है। माता जीतो जी का अंतम संस्कार श्री आनंदपुर साहब होया, माता सुंदरी जी का अंतम संस्कार वह दिल्ली विच होया। उन्हां दा पेका घर एक नहीं, उन्हां दा अंतम संस्कार एक जगह ते नहीं होया। कितना मन सकते हैं, सिखो गुरु की डोर साढ़े हाथ विच नहीं, साड़ी डोर गुरु के हाथ विच है। ये गुरु ने क्यों किया ये सिख का फर्ज ही नहीं बनता। तीन शादियां गुरु गोबिंद सिंह महाराज दियां, माता साहब कौर जिन्हों कुआरा डोला भी इतिहासकारा ने कहा, माता साहब कौर जी बाबा जोरावर सिंह ते बाबा फतेह सिंह जी नू खड़ाया करते सन। बाबा फतेह सिंह जी खेड रहे सी, माता साहब कौर दे मन दे विच पुत्र दी रीझ उत्पन्न होई। मेरा भी एक पुत्र हुंदा ते मैं भी अपनी गोद विच लै के बहिंदी, पर जिन्हों असी गुरु आने ना, सिखो गुरु साडे अंदर दियां भावना नू जानदा है। साहब कौर दा जिक्र आउंदा एक बड़ा प्यारा शेर है, हाथ जोड़ के आखिया साहब देवां, हाथ जोड़ के आखिया साहब देवां, खुशी चाहीदी सोडी सुल्तान दी, करनी हुक्म दी पालना फर्ज मेरा, हाथ किस्मत किस्मत हाथ जो प्रभु पर किस्मत हाथ जो बंदे दी उस भगवान दे हैं। साहब कौर ने आखिया सुनो सतगुरु, सोडी खुशी चाहीदी सोडी सुल्तान दी, करनी हुक्म दी पालना फर्ज मेरा, किस्मत हाथ जो इस संसार दी, कलगी वालड़े हस के कहण लगे, कलगी वालड़े हस के कहण लगे,
सेवा कीती दा मिलेगा मान तैनू होया की जे एक ना पुत आखू होया की जे एक ना मां आखू मां कहेगा सारा जहान तैनू। कलगी वाले पातशाह कहन लगे तेरे मन दे अंदर एक पुत्र दी रीझ प्रगट होई आ, तेरी झोली पुत्रां दे नाल भरपूर हो जाएगी ते पुत्र भी तेरी झोली विच ओह पावांगे। आ दुनियावी मावां दे पुत्र जमणगे ए मरजा करनगे, पर जेड़ा मैं पुत तेरी झोली च पाउण लगा ना ओहदा कदे मरन दिन नहीं आवेगा। जितना गुरु गोबिंद सिंह महाराज माता साहब कौर दी झोली विच खालसा पा के ते ओह खालसे दे गुण दस रहे आ, उन्हां लैणां नूं तुहाडे सामने जोड़ी है, इउं बयान कर रही है जी। सब तेरे पुत्र ने आजो साजी फौज अकाली दोने आवी मावा तो तेरी जगते शान नराली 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 चढ़दा लाड़ा जो सिर ते फमदे खूब दमाले पुत तेरे सेब कुरे नियंग सिंह चक्कर दमालिया वाले पुत तेरे सेब कुरे नियंग सिंह गोल शाले पुत तेरे सेब कुरे नियंग सिंह चक्कर दमालिया वाले पुत तेरे सेब कुरे नियंग सिंह गोल दमालिया वाले रिश्तेदारी चो वखरा काल सपंथ प्यारा वैरी ना चल सको जहरी ना गांदा फुंकारा दुश्मन ना चल सको जहरी ना गांदा मरण तो बारे आ तेरे पुत सड़े ए तजनम मरण तो बारे देनी फोर कोलो फिर दे मसदी विच मत वाले पुत तेरे सेब कुरे नियंग सिंह चक्कर दमालिया वाले पुत तेरे सेब कुरे नियंग सिंह गोल दमालिया वाले ओ आशिक परवाने शमा दे आखर बाकी बिन सिर तो लड़न वाले ए त मरे मौत तो आकी बिन सिर तो लड़न वाले ए त मरे मौत तो आकी करे नाम सिंह लखानी भी डर के अखर पौदा हले डर के अखर पौदा हले पुत तेरे सब कुरे नियंग सिंह चक्कर दमालिया सिंह गोल दमालिया
मैनू वड्डा काका आंदा वी पिता जी तू भुलदा क्यों आ। संत बाबा जरनैल सिंह जी खालसा पिंडरां वाले मैं गुवाहाटी दीवान लाउण गया ते मैनू दसण उथों दीआं संगतां संत बाबा जरनैल सिंह इत्थे विसाखी दे दिहाड़े ते आए सन ते विसाखी दे संबंध विच श्री अखंड पाठ साहिब आरंभ करना सी ते उथों दे जिहड़े ग्रंथी सिंह उहनां ही करना सी। ਜਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਆ ਕੇ ਬਹਿ ਗਏ ਨਾ ਤੇ ਜਿਹੜਾ ਅਰਦਾਸੀਆ ਸੀ ਉਹ ਅਰਦਾਸ ਭੁੱਲੀ ਜਾਵੇ। ਜਦੋਂ ਸ੍ਰੀ ਜਪਜੀ ਸਾਹਿਬ ਆਰੰਭ ਪੜ੍ਹਨ ਲੱਗੇ ਉਹ ਜਪਜੀ ਸਾਹਿਬ ਭੁੱਲੀ ਜਾਵੇ ਤੇ ਜਿਹਨੇ ਮੇਰੇ ਵਰਗੇ ਨੇ ਪ੍ਰਸ਼ਾਦ ਵਰਤਾਉਣਾ ਸੀ ਨਾ ਮੁੜ ਕੇ ਉਹ ਜਿਹੜੀ ਕੌਲੀ ਸੀ ਨਾ ਉਹ ਥਾਲੀ ਦੇ ਵਿੱਚੋਂ ਥੱਲੇ ਡਿੱਗ ਪਈ ਤੇ ਉੱਥੋਂ ਦੀ ਕਮੇਟੀ ਕਹਿਣ ਲੱਗੀ ਬਾਬਾ ਜੀ ਖੰਡ ਪਾਠ ਸਾਹਿਬ ਹੀ ਰੱਖੋ ਤੇ ਆਪ ਹੀ ਕਰੋ ਇਹਨਾਂ ਦੇ ਵੱਸ ਕੁਝ ਨਹੀਂ ਗਾ। ਜਦੋਂ ਆਪਣੇ ਤੋਂ ਵਿਦਵਾਨ ਅੱਗੇ ਬੈਠੇ ਹੋਣ ਨਾ ਬੜਾ ਬੋਲਣਾ ਮੁਸ਼ਕਲ ਹੋ ਜਾਂਦਾ। ਮੈਂ ਇੱਕ ਛੋਟਾ ਜਿਹਾ ਕਵੀਸ਼ਰ ਹਾਂ ਇਹ ਤੁਹਾਡੀਆਂ ਸੀਸਾਂ ਮੈਂ 5 ਕੁ ਪੜ੍ਹਿਆ ਅਤੇ ਮੈਨੂੰ ਤੁਸੀਂ ਐਮ ਏ ਬੀ ਡੀ ਵਾਲੇ ਸੁਣ ਰਹੇ ਜੇ ਮੈਂ ਆਪਣੇ ਚੰਗੇ ਭਾਜ ਸਮਝਦਾ। ਗੁਰੂ ਕਿਰਪਾ ਕਰੇ ਮੈਂ 11 ਸਾਲ ਭਾਈ ਜੰਗਵੀਰ ਸਿੰਘ ਜੀ ਡਰਾਈਵਰੀ ਕੀਤੀ ਆ। ਮੈਂ ਬੜਾ ਛੋਟਾ ਜਿਹਾ ਕਵੀਸ਼ਰ ਹਾਂ। ਸਤਿਗੁਰੂ ਕਿਰਪਾ ਕਰੇ ਇੱਕ ਦਿਨ ਬਾਬਾ ਦੀਪ ਸਿੰਘ ਜੀ ਸ਼ਹੀਦ ਜਿੱਥੇ ਉਹਨਾਂ ਦੇ ਧੜ ਦਾ ਸਤਿਕਾਰ ਹੋਇਆ ਸਾਨੂੰ ਉੱਥੇ ਪ੍ਰਬੰਧਕ ਜਨਾਂ ਨੇ ਸੱਦ ਲਿਆ। ਇਹਨਾਂ ਨੂੰ ਬੜਾ ਮਾਣ ਸੀ ਵੀ ਖਨੀ ਅਸੀਂ ਕੀ ਖੋ ਜਾ ਕੇ ਖੂਹ ਪੁੱਟ ਦੇਣਾ ਮਾਣ ਵਿੱਚ ਆ ਕੇ ਸੱਚ ਕਰਕੇ ਜਾਣਿਓ। ਇਹਨਾਂ ਦੀ ਆਵਾਜ਼ ਹੀ ਨਹੀਂ ਨਿਕਲੀ ਪਿੱਛੋਂ ਸਟੇਜ ਤੋਂ ਚੋਰੀ ਨਿਕਲ ਗਏ। ਇਹ ਗੁਰੂ ਜਿਹੜਾ ਨਾ ਇਹ ਮਾਣ ਨਹੀਂ ਕਿਸੇ ਦਾ ਰਹਿਣ ਦਿੰਦਾ ਇੱਥੇ ਉਹ ਆ ਕੇ ਸਿੱਖਣਾ। ਗੁਰੂ ਕਿਰਪਾ ਕਰੇ ਮੈਨੂੰ ਹੁਕਮ ਹੋਇਆ ਸੰਤ ਬਾਬਾ ਜਰਨੈਲ ਸਿੰਘ ਦੀ ਵਾਰ ਜਿਹੜੀ ਕੱਲ੍ਹ ਕਹੀ ਸੀ ਉਹ ਦੁਬਾਰਾ ਕਹੀ ਜਾਵੇ। ਵਾਰ ਵਾਰ ਸੰਗਤਾਂ ਵੱਲੋਂ ਹੁਕਮ ਆਇਆ ਸਤਿਗੁਰੂ ਕਿਰਪਾ ਕਰੇ ਸੰਤ ਬਾਬਾ ਜਰਨੈਲ ਸਿੰਘ ਜੀ ਦਾ ਜੀਵਨ ਪੜ੍ਹ ਕੇ ਵੇਖੀਏ ਤੇ ਮਨ ਹੈਰਾਨ ਰਹਿੰਦਾ ਹੈ ਕਿ ਉਹਨਾਂ ਦਾ ਗੁਰੂ ਉੱਤੇ ਕਿੰਨਾ ਭਰੋਸਾ ਸੀ। ਉਹਨਾਂ ਦੇ ਸਪੁੱਤਰ ਈਸਰ ਸਿੰਘ ਬਿਮਾਰ ਹੋ ਗਏ ਛੋਟੇ ਵੱਡੇ ਭਚੰਗੀ। ਉਹਨਾਂ ਦੇ ਭਤੀਜੇ ਜਸਵੀਰ ਸਿੰਘ ਰੋਡੇ ਆਂਦੇ ਅੱਧੀ ਰਾਤ ਹੋਈ ਭਚੰਗੀ ਨੂੰ ਤਕਲੀਫ ਹੋਈ ਤੇ ਕਹਿਣ ਲੱਗੇ ਜਸਵੀਰ ਸਿੰਘ ਚਾਲੇ ਨੂੰ ਕਿਸੇ ਵੈਦ ਕੋਲ ਲੈ ਕੇ ਚੱਲੀਏ। ਇਹ ਭਾਈ ਜਸਵੀਰ ਸਿੰਘ ਦੇ ਬੋਲੇ ਬਚਨ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ। ਆਂਦਾ ਮੈਂ ਕਿਹਾ ਅੱਧੀ ਰਾਤ ਹੋਈ ਆ ਤੇ ਅੱਧੀ ਰਾਤ ਕਿਹੜੇ ਵੈਦ ਕੋਲ ਲੈ ਕੇ ਜਾਣਾ। ਭਚੰਗੀ ਨੂੰ ਚੁੱਕਿਆ ਤੇ ਸ੍ਰੀ ਗੋਇੰਦਵਾਲ ਸਾਹਿਬ ਆ ਗਏ। 84 ਪੌੜੀਆਂ ਬੌਲੀ ਸਾਹਿਬ ਥੱਲੇ ਉਤਰ ਗਏ ਤੇ ਕਹਿਣ ਲੱਗੇ ਜਸਵੀਰ ਸਿੰਘ ਭਚੰਗੀ ਨੂੰ 5 ਵਾਰਾਂ ਬੌਲੀ 'ਚ ਇਸ਼ਨਾਨ ਕਰਾ ਦੇ। ਆਂਦਾ ਮੈਂ ਕਿਹਾ ਚਾਚਾ ਜੀ ਇਹਦਾ ਤਾਂ ਇੰਨਾ ਸਰੀਰ ਗਰਮ ਹੋਇਆ ਇੰਨਾ ਤਾਪ ਤੇਜ਼ ਆ ਵੀ ਇਹ ਮੇਰੇ ਸਰੀਰ ਨੂੰ ਵੀ ਗਰਮ ਕਰੀ ਆਉਂਦਾ ਕਿਤੇ ਹੋਰ ਨਾ ਕੋਈ ਘਟਨਾ ਵਾਪਰ ਜੇ। ਆਂਦੇ ਫਿਰ ਉਹਨਾਂ ਦੂਜੀ ਗੱਲ ਨਹੀਂ ਕੀਤੀ ਮੇਰੇ ਕੁਛੜੋਂ ਭਚੰਗੀ ਨੂੰ ਲਾ ਲਿਆ 5 ਵਾਰਾਂ ਬੌਲੀ ਇਸ਼ਨਾਨ ਕਰਕੇ ਅਤੇ ਮੈਨੂੰ ਆਂਦੇ ਵੀ ਜਾ ਬਾਹਰ ਲੈ ਜਾਣ। ਉਹ ਆਂਦਾ ਮੈਂ ਪੌੜੀਆਂ ਚੜ੍ਹਦਾ ਜਾ ਰਿਹਾ ਸਾਂ ਅਤੇ ਬੁਖਾਰ ਉਤਰਦਾ ਜਾ ਰਿਹਾ ਸੀ। ਉਹਨਾਂ ਦਾ ਗੁਰੂ ਉੱਤੇ ਕਿੰਨਾ ਭਰੋਸਾ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ। ਜਦੋਂ ਕਿਤੇ ਉਹ ਚਮਕੌਰ ਸਾਹਿਬ ਦੇ ਇਲਾਕੇ 'ਚ ਆਇਆ ਕਰਦੇ ਸੀ ਨਾ ਤੇ ਚਮਕੌਰ ਦੀ ਗੜੀ ਦੇ ਉਹ ਦਰਸ਼ਨ ਕਰਨ ਤੋਂ ਬਿਨਾਂ ਵਾਪਸ ਨਹੀਂ ਸੀ ਮੁੜਿਆ ਕਰਦੇ। ਇੱਕ ਦਿਨ ਤੀਰ ਦੀ ਨੋਕ ਦੇ ਨਾਲ ਦੱਸ ਰਹੇ ਸੀ ਇੱਥੇ ਬਾਬਾ ਅਜੀਤ ਸਿੰਘ ਸ਼ਹੀਦ ਹੋਇਆ ਸੀ ਇੱਥੇ ਬਾਬਾ ਜੁਝਾਰ ਸਿੰਘ ਸ਼ਹੀਦ ਹੋਇਆ ਸੀ ਇੱਥੇ ਭਾਈ ਮੋਹਕਮ ਸਿੰਘ ਅਤੇ ਉੱਥੇ ਭਾਈ ਸਾਹਿਬ ਸਿੰਘ। ਸਿੰਘਾਂ ਨੇ ਪੁੱਛ ਲਿਆ ਮਹਾਂਪੁਰਸ਼ੋ ਉਦੋਂ ਤੁਸੀਂ ਕਿੱਥੇ ਸੀ। ਫਿਰ ਉਹ ਗੱਲ ਨੂੰ ਵਲ ਗਏ ਆਂਦੇ ਨਹੀਂ ਨਹੀਂ ਇੱਥੇ ਵੱਡੇ ਮਹਾਂਪੁਰਸ਼ ਕਿਆ ਕਰਦੇ ਸੀ। ਕਹਿਣ ਤੋਂ ਭਾਵ ਕਿ ਉਹ ਇੱਕ ਪੁਰਾਤਨ ਰੂਹ ਸੀ ਜਿੰਨਾ ਚਮਕੌਰ ਦੀ ਗੜੀ ਦਾ ਸਾਕਾ ਇੱਕ ਰਾਂ ਫਿਰ ਤਾਜ਼ਾ ਕਰਕੇ ਵਿਖਾਇਆ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ। ਇੱਕ ਮਾਈ ਮਹਾਂਪੁਰਸ਼ਾਂ ਦੇ ਕੋਲ ਆ ਗਈ ਕਹਿਣ ਲੱਗੀ ਬਾਬਾ ਜੀ ਮੈਂ ਆਪਣਾ ਪੁੱਤਰ ਤੁਹਾਡਾ ਸੰਗੀ ਬਣਾਉਣਾ ਚਾਹੁੰਦੀ ਹਾਂ। ਉਹਨਾਂ ਆਖਿਆ ਮਾਈ ਉਹਨਾਂ ਆਖਿਆ ਸੰਗੀ ਮੈਂ ਬਣਾਉਣਾ ਚਾਹੁੰਦੀ ਹਾਂ। ਮਹਾਂਪੁਰਸ਼ ਕਹਿਣ ਲੱਗੇ ਵੀ ਇੱਥੇ ਲੰਗੜਾ ਵੀ ਪ੍ਰਵਾਨ ਆ ਇੱਥੇ ਅੰਨਾ ਵੀ ਪ੍ਰਵਾਨ ਆ। ਅੰਨਾ ਜਿਹੜਾ ਉਹ ਭਾਂਡੇ ਮਾਂਜੀ ਉਹ ਲੰਗੜਾ ਜਿਹੜਾ ਅੱਗਡਾ ਹੀ ਆਊਗਾ ਗੁਰੂ ਕਾ ਲੰਗਰ ਪੱਕਦਾ ਰਹੂਗਾ। ਉਹਨੇ ਮਾਈ ਨੇ ਆਖਿਆ ਬਾਬਾ ਜੀ ਨਾ ਤਾਂ ਮੇਰਾ ਪੁੱਤਰ ਲੰਗੜਾ ਏ ਅਤੇ ਨਾ ਅੰਨਾ ਜੇ ਮੈਂ ਤੁਹਾਡਾ ਸੰਗੀ ਬਣਾਉਣਾ ਚਾਹੁੰਦੀ ਹਾਂ। ਸੰਤਾਂ ਨੇ ਆਖਿਆ ਵੀ ਅਸੀਂ ਉਹ ਆਪਣੇ ਜਥੇ 'ਚ ਸਿੰਘ ਭਰਤੀ ਕਰਦੇ ਹਾਂ ਜਿਹੜਾ CRP ਦੀਆਂ ਖੁੱਚਾਂ 'ਚ ਲੱਤ ਮਾਰ ਕੇ ਅਤੇ ਕੋਈ ਸਟੇਨ ਜਾਂ ਬੰਦੂਕ ਖੋ ਕੇ ਲਿਆਵੇ।
माई तो उत्थे चुप कर गई। भाई मथुरा सिंह बैठा सी विच चौड़े मथरे ते रहण वाला, उन्हें आख्या बाबा जी हुक्म मैनू करो ये काम मैं करके आना। लंगर दियां पौड़ियां तो थले उतर गया, सी आर पी की भीड़ लगी सी, एक दियां खुचां च जट ने लत मारी, सटैन खो के ते संतां दे कोल आ गया। संतां ने जिद्दे जकारे छड़े, उन्हें आख्या सानू इह जे सिंह चाहीदे आ। संत बाबा जरनैल सिंह जी खालसा पिंडरां वाले 500 दे विचों 475 केस सिंघां दे संत बाबा जरनैल सिंह जी लिया करदे सी। उस वेले दे वड्डे वड्डे खब्बी खान जिहड़े आ, एक बीरे नाम का बदमाश होया, बीरे नाम का 15-20 गुंडे उहदे नाल बंदूकां वाले हर टाइम रहिंदे सी, कब्जे लैणे ते कब्जे छडाउणे उहदा काम सी। शहीद भाई कुलवंत सिंह नूं बड़ी बेरहमी दे नाल शहीद किया, संतां ने उहदा संस्कार आप किया सी। सरकारी बंदिआं ने आख्या वीरिया इहदी पैड़ी ते काबज हो जा, तैनूं सस्ती दे दिंदे आ। जदों संतां नूं पता लगा उदों मोगे दे ਉਹ ਕਾਲਜ ਵਿੱਚ ਠਹਿਰੇ ਹੋਏ ਸਨ। ਸੰਤਾਂ ਨੇ ਆਖਿਆ ਪਹਿਲਾਂ ਤਾਂ ਅਸੀਂ ਬੇਨਤੀ ਕਰਦੇ ਹਾਂ ਵੀ ਉਹ ਸ਼ਹੀਦ ਦੀ ਪੈੜੀ 'ਤੇ ਕੋਈ ਬੰਦਾ ਕਾਬਜ ਨਾ ਹੋਵੇ, ਅਤੇ ਜਿਹਨੇ ਕਾਬਜ ਹੋਣਾ ਨਾ ਫਿਰ ਉਹ ਹੋਇਓ ਜਿਹੜਾ ਆਪਣੀ ਮਾਂ ਦੀ ਕੁੱਖ 'ਚੋਂ ਦੋ ਸਿਰ ਲੈ ਕੇ ਪੈਦਾ ਹੋਇਆ, ਇੱਕ ਤਾਂ ਉਹਦਾ ਅਸੀਂ ਵੱਢ ਹੀ ਦੇਣਾ। ਉਹ ਵੀਰੇ ਨੂੰ ਭੱਜਦੇ ਨੂੰ ਰਾਹ ਨਹੀਂ ਸੀ ਲੱਭੇ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ ਇੱਕ ਬਚਨ ਕਿਹਾ ਕਰਦੇ ਸੀ, ਜੇ ਤੁਹਾਨੂੰ ਕੋਈ ਬਾਣਾ ਪਾ ਕੇ ਅੰਮ੍ਰਿਤ ਛਕ ਕੇ ਠੇਕੇ 'ਤੇ ਸ਼ਰਾਬ ਪੀਂਦਾ ਮਿਲ ਜੇ ਨਾ ਅਤੇ ਮਿੱਟੀ ਦਾ ਤੇਲ ਉੱਤੇ ਸੁੱਟ ਕੇ ਅਤੇ ਅੱਗ ਲਾ ਦਿਓ, ਬਾਕੀ ਦਾ ਕੰਮ ਮੈਂ ਸੰਭਾਲੂੰਗਾ। ਜੇ ਤੁਹਾਨੂੰ ਕੋਈ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਪੰਥ ਦੇ ਖਿਲਾਫ ਉੱਚੀ ਆਵਾਜ਼ ਉਠਾਉਂਦਾ ਸੁਣੀਦਾ ਨਾ ਅਤੇ ਲੱਤਾਂ ਗੋਡਿਆਂ ਤੋਂ ਥੱਲਿਓਂ ਵੱਢ ਕੇ ਅਤੇ ਵਿਹਣੀ 'ਚ ਸੁੱਟ ਦਿਓ, ਬਾਕੀ ਦਾ ਕੰਮ ਮੈਂ ਸੰਭਾਲੂੰਗਾ। ਸੰਤ ਬਾਬਾ ਜਰਨੈਲ ਸਿੰਘ ਜੀ ਉਹਨਾਂ ਦਾ ਕਿਹੋ ਜਿਹਾ ਰੋਹਬ ਸੀ, ਸਮੇਂ ਦੀਆਂ ਸਰਕਾਰਾਂ ਉਹਨਾਂ ਦੇ ਕੋਲੋਂ ਕਿਤਨਾ ਥਰੀਅਰ ਥਰੀਅਰ ਕੰਬਦੀਆਂ ਸਨ। ਉਹਨਾਂ ਦੀ ਚੜ੍ਹਤ, ਉਹਨਾਂ ਦਾ ਰੋਬ ਤੁਹਾਡੇ ਸਾਹਮਣੇ ਜੋੜੀ ਕਵਿਤਾ ਪੇਸ਼ ਕਰ ਰਹੀ ਹੈ। ਗੰਨਾ ਸੀਸਿਆਂ 'ਚੋਂ ਦਿਸਣ ਬਾਹਰ ਭਾਈ, ਉਹਨਾਂ ਨੇ ਨਾਲ ਕਿਹੋ ਕਿਹੋ ਜਿਹੇ ਜੁਝਾਰੂ ਜੋਧੇ ਰਿਹਾ ਕਰਦੇ ਸੀ। ਸਿੱਖੋ ਜਦੋਂ ਕਾਲ 'ਚੋਂ ਮੁੰਡੇ ਨਿਕਲਦੇ ਸੀ ਨਾ, ਜਿਸ ਤਰ੍ਹਾਂ ਐਂ ਲੱਗਦਾ ਜਿਸ ਤਰ੍ਹਾਂ ਬੱਬਰ ਸ਼ੇਰ ਜੰਗਲ 'ਚੋਂ ਨਿਕਲੇ ਹੋਣ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਜਿੱਧਰ ਨੂੰ ਤਰੇ ਜਾਂਦੇ ਸੀ, ਸਿੱਖੀ ਦਾ ਬੀਜ ਬੀਜਦੇ ਜਾਂਦੇ ਸੀ। ਸੰਤ ਬਾਬਾ ਜਰਨੈਲ ਸਿੰਘ ਜੀ ਉਹਨਾਂ ਦੀ ਚੜ੍ਹਤ, ਉਹਨਾਂ ਦਾ ਰੋਬ ਕਵਿਤਾ ਵਿੱਚ ਜੋੜੀ ਹੈ, ਇਉਂ ਬਿਆਨ ਕਰ ਰਹੀ ਹੈ ਜੀ। ਤੁਰੇ ਮਿੱਥਿਓ ਅੰਮ੍ਰਿਤ ਸਰ ਵੱਲ ਨੂੰ, ਬੱਬਰ ਸ਼ੇਰ ਤੇ ਸਾਥੀ ਕੁਝ ਨਾਲ ਵੀਰੋ, ਲੈਸ਼ ਸ਼ਸਤਰਾਂ ਦੇ ਨਾਲ ਫੱਬਦੇ ਸੀ, ਜੱਗੋ ਵੱਖਰੀ ਚੜ੍ਹਤ ਕਮਾਲ ਵੀਰੋ। ਜਿਹਦੇ ਰੱਬ ਤੋਂ ਡਰਦੀ ਸਰਕਾਰ ਕੰਬੇ, ਪਿੰਡਰਾਂ ਵਾਲਾ ਸੀਸ ਵਾਰ ਪਾਈ, ਜਾਂਦੀ ਛੂਕਦੀ ਕਾਰ ਜਜਾਰੂਆਂ ਦੀ, ਗੰਨਾ ਸ਼ੀਸ਼ਿਆਂ 'ਚੋਂ ਦਿਸਣ ਪਾਰ ਪਾਈ। ਸੰਸਤਾਂ ਦਾ ਕਹਿਣੀ ਕਰਨੀ ਦਾ ਪੂਰਾ ਜਥੇ ਤਰ ਪਾਈ, ਜਾਂਦੀ ਛੂਕਦੀ ਕਾਰ ਜਚਾਰੂਆਂ ਦੀ, ਕੰਨਾ ਸ਼ੀਸ਼ਿਆਂ 'ਚੋਂ ਦਿਸਣ ਬਾਹਰ ਪਾਈ। ਕੀਤੇ ਬਚਨਾ ਤੇ ਤਿੜ ਰਹਿਣ ਸੂਰੇ, ਵੈਰੀ ਕਫੁਰ ਦੇ ਤੇ ਹਾਮੀ ਸੱਚ ਦੇ ਨੇ, ਜੋਣਾ ਸੱਚ ਲਈ ਸੱਚ ਲਈ ਮਰਨ ਖਾਤਰ ਲੋੜ ਪੈਣ ਤੇ ਤੇਗਾਂ ਤੇ ਨੱਚਦੇ ਨੇ। ਅੰਮ੍ਰਿਤ ਧਾਰੀ ਪਰ ਤੱਖ ਨਟਣ ਚਾਹੁੰਦੇ, ਕਣਕੀ ਵਾਲੇ ਦੇ ਸਿੰਘ ਸਰਦਾਰ ਪਾਈ, ਚਾਂਦੀ ਛੂਕਦੀ ਕਾਰ ਜਜਾਰੂਆਂ ਦੀ, ਗੰਨਾ ਸ਼ੀਸ਼ਿਆਂ 'ਚੋਂ ਦਿਸਣ ਬਾਹਰ ਪਾਈ। ਭੁੱਲਣ ਲੋਕ
ਸ਼ੀਸ਼ਿਆਂ ਚੋਂ ਦਿਸਣ ਬਾਹਰ ਪਾਈ ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਨਾ ਅਣਖ ਮਰੇ ਤੇ ਕੌਮ ਹੈ ਮਰ ਜਾਂਦੀ ਉਸ ਕੌਮ ਨੂੰ ਸਦਾ ਇਤਿਹਾਸ ਪੂਜੇ ਬਿਬਤਾ ਹੱਸ ਕੇ ਕੌਮ ਜੋ ਜਰ ਜਾਂਦੀ ਸਿਰ ਦੇ ਸਰਦਾਰ ਕਹਾਏ ਆਪਾਂ ਤਾਈਓ ਸਿਰੀ ਦਸਤਾਰਾਂ ਇਹ ਸੋਹਦੀਆਂ ਨੇ ਤੇ ਸਿਰ ਵਾਰਨੋ ਸਿੰਘ ਨੀਓ ਮੂਲ ਡਰਦੇ ਤਾਈਓ ਮੌਤ ਹੈ ਸਿੰਘਾਂ ਤੋਂ ਡਰ ਜਾਂਦੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਿੱਖੋ ਉਹਨਾਂ ਦਾ ਜੀਵਨ ਪੜ੍ਹੀਏ ਤੇ ਮਨ ਹੈਰਾਨ ਰਹਿੰਦਾ ਹੈ ਗੁਰੂ ਤੇ ਕਿੰਨਾ ਭਰੋਸਾ ਸੀ ਜਿਹੜਾ ਉਹਨਾਂ ਦੇ ਸੰਗੀ ਸਨ ਭਾਈ ਗੁਰਸ਼ਰਨ ਸਿੰਘ ਜੀ ਦੱਸ ਰਹੇ ਮੇਰੇ ਸਹੁਰੇ ਪਰਿਵਾਰ ਦਾ ਬੜਾ ਉਹਨਾਂ ਦੇ ਨਾਲ ਪਿਆਰ ਸੀ ਅਤੇ ਹਰ ਰੋਜ਼ ਕੱਪੜੇ ਉਹਨਾਂ ਦੇ ਬਸਤਰ ਧੋ ਕੇ ਲਿਆਇਆ ਕਰਦੇ ਸੀ ਜਦੋਂ ਪੁਲਿਸ ਦਾ ਜਦੋਂ CRP ਦਾ ਕਰੜਾ ਪਹਿਰਾ ਹੋ ਗਿਆ ਨਾ ਉਹਨਾਂ ਬੇਨਤੀ ਕੀਤੀ ਬਾਬਾ ਜੀ ਆਉਣਾ ਬੜਾ ਮੁਸ਼ਕਲ ਆ ਅਤੇ ਮਹਾਂਪੁਰਸ਼ ਕਹਿਣ ਲੱਗੇ ਸੁਖਮਨੀ ਸਾਹਿਬ ਦਾ ਜਾਪ ਕਰਦੇ ਆਉਣਾ ਤੁਹਾਨੂੰ ਕੋਈ ਨਹੀਂ ਰੋਕੇਗਾ ਅੰਤਲੇ ਸਮੇਂ ਤੱਕ ਉਹ ਉਹਨਾਂ ਦੀ ਸੇਵਾ ਬਸਤਰਾਂ ਦੀ ਕਰਦੇ ਰਹੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਿੱਖੋ ਜਦੋਂ ਚੰਦੋਕਰਾਂ ਨੂੰ 8000 ਦਾ ਘੇਰਾ ਪਿਆ ਸੀ ਸੰਤ ਬਾਬਾ ਜਰਨੈਲ ਸਿੰਘ ਜਦੋਂ ਉਹਦੇ ਵਿੱਚੋਂ ਨਿਕਲ ਕੇ ਗਏ ਨਾ ਭਾਈ ਬਖਸੀਸ ਸਿੰਘ ਜੀ ਇਸ਼ਨਾਨ ਕਰ ਰਹੇ ਸੀ ਅਤੇ ਭਾਈ ਬਖਸੀਸ ਸਿੰਘ ਨੇ ਜਦੋਂ ਮਹਾਂਪੁਰਸ਼ਾਂ ਨੂੰ ਵੇਖਿਆ ਨਾ ਅਤੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਮਹਾਂਪੁਰਸ਼ ਐਡੇ ਕਰੜੇ ਘੇਰੇ 'ਚੋਂ ਤੁਸੀਂ ਨਿਕਲ ਕਿੱਦਾਂ ਆਏ ਆਂਦੇ ਸੰਤਾਂ ਦੀਆਂ ਅੱਖਾਂ ਵਿੱਚੋਂ ਜਾਰ ਜਾਰ ਨੀਰ ਜਾ ਰਿਹਾ ਸੀ ਅਤੇ ਕਹਿਣ ਲੱਗੇ ਭਾਈ ਬਖਸੀਸ ਸਿੰਘਾ ਹੁਣ ਤਾਂ ਸਿਰ 'ਤੇ ਆਰਾ ਚੱਲਦਾ ਹੋਵੇ ਅਤੇ ਮੂੰਹੋਂ ਜਪਜੀ ਸਾਹਿਬ ਨਿਕਲਦਾ ਹੋਵੇ ਅਤੇ ਸੰਗਤਾਂ ਵੇਖਣ ਮੈਨੂੰ ਮੈਨੂੰ ਨਹੀਂ ਪਤਾ ਕਲਗੀਆਂ ਵਾਲੇ ਪਾਤਸ਼ਾਹ ਮੈਨੂੰ ਉਸ ਘੇਰੇ 'ਚੋਂ ਕਿਤਨਾ ਕੱਢ ਕੇ ਲਿਆਏ ਆ ਤੋ ਗੁਰੂ ਕਿਰਪਾ ਕਰੇ 30,000 ਦੇ ਘੇਰੇ 'ਚੋਂ ਬੰਬੇ 'ਚੋਂ ਨਿਕਲੇ ਅਤੇ ਜਦੋਂ ਆਖਰੀ ਕਥਾ ਕੀਤੀ ਨਾ ਉਦੋਂ ਨਾ ਚਮਕੌਰ ਦੀ ਗੜੀ ਵਾਲਾ ਸਾਰਾ ਸਾਕਾ ਸੀਨ ਚੇਤੇ ਕਰਾਇਆ ਅਤੇ ਆਖਿਆ ਵੀ ਸਵੇਰੇ ਅਸੀਂ ਚਲੇ ਜਾਣਾ ਭਾਵ ਕੇ ਇੱਕ ਇੱਕ ਬੰਦੇ ਉੱਤੇ 8-8 CID ਵਾਲੇ ਛੱਡੇ ਹੋਏ ਸੀ ਚੈਲੰਜ ਕਰਤਾ ਵੀ ਸਵੇਰੇ ਅਸੀਂ ਚਲੇ ਜਾਣਾ ਸਤਿਗੁਰੂ ਕਿਰਪਾ ਕਰੇ ਉਸ ਘੇਰੇ 'ਚੋਂ ਵੀ ਨਿਕਲੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮੈਂ ਉਹਨਾਂ ਦਾ ਜਿਹੜਾ ਜਨਮ ਸੀ ਉਹਨਾਂ ਦੇ ਨਾਨਕੇ ਪਿੰਡ ਗਲਪ 'ਚ ਹੋਇਆ ਮੈਂ ਉੱਥੇ ਦੀਵਾਨ ਲਾ ਕੇ ਆਇਆ ਮੈਨੂੰ ਉਹ ਨਗਰ ਵਾਲੇ ਦੱਸੇ ਵੀ ਇੱਥੇ ਇੱਕ ਪਖੰਡੀ ਸਾਧ ਹੁੰਦਾ ਸੀ ਪਖੰਡੀ ਸਾਧ ਅਤੇ ਕੰਮ ਇਹੋ ਜਿਹੇ ਕਰਦਾ ਸੀ ਜਦੋਂ ਪੋਹ ਮਾਘ ਦੇ ਦਿਨ ਆਉਂਦੇ ਸੀ ਨਾ ਉਦੋਂ ਬੀਬੀਆਂ ਨੂੰ ਹੁੰਦਾ ਸੀ ਵੀ ਘੜੇ ਪਾਣੀ ਦੇ ਠੰਡੇ ਦੇ ਭਰ ਕੇ ਲਿਆਓ ਅਤੇ ਮੇਰੇ ਸਿਰ 'ਚ ਪਾਓ ਅਤੇ ਜਦੋਂ ਹਾੜ ਦੇ ਦਿਨ ਆਉਣੇ ਜੇਠ ਹਾੜ ਦੇ ਉਦੋਂ 4 ਸਵੇਰੇ ਆਖਣਾ ਵੀ ਮੇਰੇ ਦੁਆਲੇ ਪਾਥੀਆਂ ਲਾ ਦਿਓ ਉਹਦੇ ਵਿੱਚ ਬਹਿ ਕੇ ਉਹ ਤਪ ਕਰਦਾ ਸੀ ਸੰਤ ਬਾਬਾ ਜਰਨੈਲ ਸਿੰਘ ਦਾ ਕਿਤੇ ਉੱਧਰ ਦੀਵਾਨ ਸੀ ਮਹਾਂਪੁਰਸ਼ਾਂ ਨੂੰ ਉਹਨਾਂ ਦੇ ਸੰਗੀ ਨੇ ਦੱਸਤਾ ਵੀ ਤੁਹਾਡੇ ਨਾਨਕੇ ਪਿੰਡ 'ਚ ਇਹੋ ਜਿਹਾ ਇੱਕ ਪਖੰਡੀ ਆਇਆ ਇਹੋ ਜਿਹੇ ਕੰਮ ਕਰਦਾ ਆਂਦੇ ਫਿਰ ਤਾਂ ਉਹਨੂੰ ਜ਼ਰੂਰ ਉਹਦੇ ਦਰਸ਼ਨ ਕਰਨੇ ਚਾਹੀਦੇ ਆ ਉਸ ਪਖੰਡੀ ਨੂੰ ਆਂਦੇ ਪਹਿਲਾਂ ਪਤਾ ਲੱਗ ਗਿਆ ਵੀ ਸਵੇਰੇ ਬਾਬਾ ਜਰਨੈਲ ਸਿੰਘ ਨੇ ਤੈਨੂੰ ਮਿਲਣ ਆਉਣਾ ਮੈਨੂੰ ਉਹ ਨਗਰ ਦੇ ਦੱਸਣ ਲੋਕ ਵੀ ਇੱਥੇ ਘੜੇ ਹੀ ਘੜੇ ਰਹਿ ਗਏ ਸੀ ਬਾਬਾ ਪਤਾ ਨਹੀਂ ਕਿੱਧਰ ਨੂੰ ਗਿਆ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਉਸ ਵੇਲੇ ਜਿਹੜੇ ਆ ਧਾਗੇ ਤਵੀਤ ਦੇਣ ਵਾਲੇ ਬਾਬੇ ਸੀ ਨਾ ਉਹਨਾਂ ਉਹਨਾਂ ਨੇ ਮੂੰਗਫਲੀ ਦੀਆਂ ਰੇਹੜੀਆਂ ਲਾ ਲਈਆਂ ਸੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੋ ਕਵਿਤਾ ਮੈਨੂੰ ਹੁਕਮ ਹੋਇਆ ਨੌਜਵਾਨਾਂ ਨੂੰ ਮੈਂ ਲੈਕਚਰ ਜ਼ਿਆਦਾ ਲੰਮਾ ਨਾ ਕਰਾਂ ਜਾਗੋ ਦਾ ਹੁਕਮ ਹੋਇਆ ਜਾਗੋ ਕਿੱਥੇ ਕਿੱਥੇ ਗਈ ਅਤੇ ਜਾਗੋ ਨੇ ਕੀ ਕਾਰੇ ਕੀਤੇ ਤੁਹਾਡੇ ਸਾਹਮਣੇ ਜੋੜੀ ਪੇਸ਼ ਕਰ ਰਹੀ ਹੈ ਕਵਿਤਾ ਦੀਆਂ ਆਖਰੀ ਲਾਈਨਾਂ ਇਉਂ ਬਿਆਨ ਕੀਤੀਆਂ ਜਾ ਰਹੀਆਂ ਸਿੰਘਾ ਜਾਗ ਬਈ ਹੁਣ ਜਾਗੋ ਆਈਆਂ ਗੁਰੂ ਆਈਆਂ ਸੰਤਾਂ ਨੇ ਨਿਉ ਕਰਕੇ ਕਲਾਈਆਂ ਮੋਟਰਸਾਈਕਲ ਵਾਲੀਆਂ ਨੇ ਫੜ ਮਗਰ ਬਿਠਾਈਆਂ ਨਰਕ ਤਾਰੀ ਗੁਰ ਬਚਨਾ ਪਾਪੀ ਤੇ ਜਾਗੋ ਨੇ ਬੁੜਕਾਤਾ ਮੋਟਰਸਾਈਕਲ ਵਾਲੀਆਂ ਨੇ ਫੜ ਮਗਰ ਬਿਠਾਈਆਂ ਦੂਜਾ ਨੰਬਰ ਇਸ
ਜਾਗੋ ਰਾਣੀ ਤੇ ਲਾਲਾ ਜੀ ਦਾ ਲਾਇਆ ਦੂਜਾ ਨੰਬਰ ਯਸ ਜਾਗੋ ਰਾਣੀ ਤੇ ਲਾਲਾ ਜੀ ਦਾ ਲਾਇਆ ਹੁਣ ਸਿੰਘਾਂ ਦੇ ਯਾਰ ਗਲਚੇ ਤੇ ਉਸ ਨੂੰ ਮਾਰ ਮੁਕਾਇਆ ਸਿੰਘਾਂ ਦੇ ਯਾਰ ਗਲਚੇ ਤੇ ਉਸ ਨੂੰ ਮਾਰ ਮੁਕਾਇਆ ਜਾਗੋ ਪਹੁੰਚੀ ਤੇ ਛੇਤੀ ਪੰਦ ਮੁਕਾ ਕੇ ਪਤਲੀ ਕਣ ਕੋਲ ਜਾਗੋ ਪਹੁੰਚੀ ਤੇ ਛੇਤੀ ਪੰਦ ਮੁਕਾ ਕੇ ਮੱਖਣ ਕਰਦਾ ਨਿਤ ਵਧੀਕੀ ਤੇ ਖੜੀ ਸਰਾਣ ਆ ਕੇ ਮੱਖਣ ਕਰਦਾ ਨਿਤ ਵਧੀਕੀ ਤੇ ਖੜੀ ਸਰਾਣ ਆ ਕੇ ਹੌਲਦਾਰ ਦੇ ਚੁੱਕ ਤੇ ਚੌਂਡੇ ਤੇ ਉਸ ਦੀ ਅਣਖ ਮੁਕਾਈਆਂ ਬਈ ਹੁਣ ਜਾਗੋ ਆਈਆਂ ਜਰਨੈਲ ਸਿੰਘ ਕਹਿੰਦੇ ਸੀ ਜਿੱਦਣ ਸੀ ਆਰ ਪੀ ਨੇ ਪ੍ਰਕਰਮਾਂ ਵਿੱਚ ਪੈਰ ਰੱਖ ਲਿਆ ਉਦਣ ਖਾਲਸਥਾਨ ਦੀ ਨੀਂਹ ਰੱਖੀ ਜਾਏਗੀ ਗੁਰੂ ਕੇ ਸਿੱਖੋ ਰਹਿਮਤ ਕਰੇ ਪਾਤਸ਼ਾਹ ਰਹਿਮਤ ਕਰਨ ਕਿੰਨਾ ਉਹਨਾਂ ਦਾ ਗੁਰੂ ਉੱਤੇ ਭਰੋਸਾ ਸੀ ਸਾਡਾ ਵੀ ਭਰੋਸਾ ਓਨਾ ਹੀ ਗੁਰੂ ਉੱਤੇ ਬੱਝੇ ਜਿੰਨਾ ਸੰਤ ਬਾਬਾ ਜਰਨੈਲ ਸਿੰਘ ਜੀ ਦਾ ਸੀ ਸਰਕਾਰਾਂ ਨੇ ਬੜੇ ਲਾਲਚ ਦੇ ਚੋਗੇ ਪਾਏ ਪਰ ਸੰਤ ਬਾਬਾ ਜਰਨੈਲ ਸਿੰਘ ਨੇ ਚੁਗਿਆ ਨਾ ਕਿੰਨੇ ਕਿੰਨੇ ਡਾਲਰ ਉਹਨਾਂ ਨੂੰ ਦੇ ਰਹੇ ਸੀ ਕਿੱਥੇ ਕਿੱਥੇ ਉਹਨਾਂ ਨੂੰ
सारे यूरोप वे जिथे तुम मर्जी रह सकते जे तू मुख्यमंत्री भी बना दिता जाऊगा पर सिखो संत बाबा जरनैल सिंह जी किसी लोल चुचा के वह थिड़के नहीं गुरु महाराज दे पूर्ण सिख सन गुरु कृपा करे आओ इतनी सेवा प्रवान करनी कोटान कोट धन्यवाद गुरु ग्रंथ साहब जी का गुरु की संगतों का संगत कह रही हूँ मैं लम्मा समा गया तो सारा गर्मो गर्मी मैनू 19 तरीक का आया तो कोई भी यहोजी स्टेज नहीं जिथे गर्म प्रचार नहीं किया गर्मी बीरस दियां वारा सुनते रहे नौजवान तो शरीर तो असकर शरीर है ना सर कोई ढाडा ना कोई सानगी है ना कोई वाजा इस करके गले दे नाल गाउणा जिहड़ा वो गुरु कृपा कर दियां सीसां वा तो एक कविता हुण खेला साहब ने बड़ी खेचल करके इन्हां जथियां नूं बुलाया आंदा असीं अटे सटे इन्हां जथियां नूं सद लिया भी अद्धियां कदे लग जाणगे विजे तो अद्धियां दे नहीं लगने आंदा भी बाबा करतार सिंह गुरु ग्रंथ साहब की इहो जी कृपा होई सारियां ते ठप्पे लग गए एक भी जथे नूं जिहड़ा उह नकार ना नहीं की सारियां दे विजे लग गए तो सारे ही आए आ सारियां दी उहनां सेवा की आ सतगुरु कृपा करे मैं कविता तुहाडे सामने पेश करन लगा कविता हुण लैक्चर अपना आप करेगी जिन्होंने खालसे पंथ दे नाल वधीकियां कीतियां ना 21-51 करके मोड़े धन गुरु गोबिंद सिंह सच्चे पातशाह महाराज जी ने इहो जी अपनी जुरत अपने खालसे विच इहो जी जुरत भर दित्ती जिन्ने 5 कोट छक ले उहने फिर मौत नूं मजाकां कीतियां अबदाली अपनी कलम नाल लिखदा भी सिंह एक लोहे का किला शायद इन्हों को ताकत तोड़न कामयाब हो सके धन गुरु गोबिंद सिंह सच्चे पातशाह ने यहोजा बहादुर खालसा साजिया वह जिन्हें मरना तो एक प्रवान कर लिया पर किसी गैर की गुलामी प्रवान नहीं किया धन गुरु गोबिंद सिंह सच्चे पातशाह महाराज जी के खालसे का मैं जिक्र एक कविता च पेश कर लगा मैनू पिछे जे फ्रांस में एक गुरदासपुर का सिंह सी उन्हें दसिया आंदा जुझारू सिंह सण के सी इनान करके ते किसे वेली च केस हरे कर रहे सी ते पिछों आंदे पी CRP दी ताड़ आ पई सिंह जदों वेली दी कंध टप्पण लगे ना एक सिंह दा कंघा डिग पिया ते जदों कंघा डिग पिया नाल दे आख्या तेरा कंघा डिग पिया उन्हें आख्या खलो जा मैं कंघा लेके उन्हें आख्या आ जा हुण CRP आ गई है उन्हें आख्या नहीं गुरु की निशानी नहीं छड़नी जदों वापस कंध टप के कंघा लैन गया तो CRP आ गया अगे भज्जे पता नहीं की ये बंब छड़न लगा गुरु कृपा करे इहोजे योधे बाबा जरनैल सिंह ने पैदा किए आ चलते फिरते बंब गुरु कृपा करे कविता तुहाडे सामने मैं पेश कर लगा सिंघां नाल वैर ना कमाई वीरिया बेअंत जदों दिल दी सुनाई गल जी वेख्या सजण ने सजण वल जी वेख्या सजण ने सजण वल जी सिक्खी नाल दगाना कमाई वीरिया सिंघां नाल वैर ना तू पाई वीरिया सिंघां नाल वैर ना तू पाई वीरिया बेअंत जदों दिल दी सुनाई गल जी वेख्या सजण ने सजण वल जी वेख्या सजण ने सजण ਜਿਸਨੂੰ ਵੀ ਪੈ ਗਏ ਉਹਦਾ ਮੁੱਢ ਪੱਟਿਆ ਜਿਸਨੂੰ ਵੀ ਪੈ ਗਏ ਉਹਦਾ ਮੁੱਢ ਪੱਟਿਆ ਭਾਵੇਂ ਇਹਨਾਂ ਨੂੰ ਆਰਿਆਂ ਨਾ ਚੀਰਿਆ ਸਿੰਘਾਂ ਨਾਲ ਵੈਰ ਨਾ ਤੂੰ ਪਾਈ ਵੀਰਿਆ ਸਿੰਘਾਂ ਨਾਲ ਵੈਰ ਨਾ ਤੂੰ ਪਾਈ ਵੀਰਿਆ ਜਸ ਪਤਲ ਖੁਜਾ ਕਰੀਆਂ ਖਾਣ ਨੇ ਜਸ ਪਤਲ ਖੁਜਾ ਕਰੀਆਂ ਖਾਣ ਨੇ ਚੱਕਿਆਂ ਸਵਾਰ ਸੀ ਵਜੀਦੇ ਖਾਣ ਨੇ ਚੱਕਿਆਂ ਸਵਾਰ ਸੀ ਵਜੀਦੇ ਖਾਣ ਨੇ अपने ही राज दा तुड़ा गी जिंदरा जी अपने ही राज दा तुड़ा गी जिंदरा माड़ी करनी दी माड़ी ही अखीरिया सिंघां नाल वैर ना तू पाई वीरिया सिंघां नाल वैर ना तू पाई वीरिया सूरिया ने गोली ना दबाया दबना सूरिया ने गोली ना दबाया दबना सिंघां
ਤਾਂ ਦੁੱਖਾਂ ਵਿੱਚੋਂ ਦਾਰੂ ਲੱਭਣਾ ਸੰਗਾਂ ਨੇ ਤਾਂ ਦੁੱਖਾਂ ਵਿੱਚੋਂ ਦਾਰੂ ਲੱਭਣਾ ਮਰੇ ਗਾਣੀ ਜੀ ਦਾ ਪਾਜਾਂ ਵਾਲਾ ਪੀਰੀਆ ਸਿੰਘਾਂ ਨਾਲ ਵੇ ਨਾ ਤੂੰ ਪਾਈ ਵੀਰਿਆ ਸਿੰਘਾਂ ਨਾਲ ਵੇ ਨਾ ਤੂੰ ਪਾਈ ਵੀਰਿਆ ਮਾਰੇ ਸਰਕਾਰਾਂ ਦੇ ਨੀ ਸਿੰਘ ਮੁੱਕਦੇ ਜੰਗਲਾਂ ਚ ਰਹਿੰਦੇ ਸਦਾ ਸ਼ੇਰ ਬੁੱਕਦੇ ਜੰਗਲਾਂ ਚ ਰਹਿੰਦੇ ਸਦਾ ਸ਼ੇਰ ਬੁੱਕਦੇ ਪਿੰਡ ਰੂੜੀ ਵਾਲੇ ਪਿੱਛੇ ਮੈਂ ਦੀਵਾਨ ਲਾਇਆ ਸਾਡਾ ਇੱਕ ਰਿਸ਼ਤੇਦਾਰ ਬੈਠਾ ਸੀ ਆਂਦਾ ਵੀ ਛੋਟਾ ਭਚੰਗੀ ਬੁੜਕਦਾ ਬੜਾ ਕਿ ਝੂਮਦਾ ਬੜਾ ਨਸ਼ਾ ਤਾਂ ਨਹੀਂ ਖਾਂਦਾ ਕੋਈ ਉਹਨੇ ਆਖਿਆ ਮੇਰਾ ਰਿਸ਼ਤੇਦਾਰ ਇਹਨੇ ਕਦੇ ਭਚੰਗੀ ਨੇ ਚਾਹ ਵੀ ਨਹੀਂ ਪੀਤੀ ਪਰ ਜਿਹੜੀ ਸਾਨੂੰ ਬਾਣੀ ਤੋਂ ਤੋੜਿਆ ਜਾ ਰਿਹਾ ਨਾ ਇਹ ਦਸਮ ਪਾਤਸ਼ਾਹ ਦੀ ਬਾਣੀ ਬੜੀ ਸ਼ਰਧਾ ਨਾਲ ਪੜ੍ਹਦਾ ਗੁਰੂ ਕਿਰਪਾ ਕਰੇ ਇਹ ਗੁਰੂ ਦੀ ਰਹਿਮਤ ਹੈ ਤੁਹਾਡੀਆਂ ਅਸੀਸਾਂ ਸਤਿਗੁਰੂ ਕਿਰਪਾ ਕਰੇ ਇਤਨਾ ਕੁ ਸਮਾਂ ਜਿਹੜਾ ਦਾਸਾਂ ਦਾ ਪ੍ਰਵਾਨ ਕਰਨਾ ਸਿੱਖਾ ਜਦੋਂ ਤੂੰ ਸਵੇਰੇ ਉੱਠ ਕੇ ਆਪਣਾ ਮੂੰਹ ਵੇਖੇ ਨਾ ਤੇਰੇ ਮੂੰਹ ਉੱਤੇ ਗੁਰੂ ਗੋਬਿੰਦ ਸਿੰਘ ਦਾ ਬਖਸ਼ਿਆ ਦਾੜਾ ਹੋਵੇ ਤੇਰੇ ਸਿਰ 'ਤੇ ਕੇਸ ਹੋਣ ਤੇਰੇ ਕੇਸਾਂ 'ਚ ਕੰਘਾ ਹੋਵੇ ਤੇਰੇ ਸਿਰ 'ਤੇ ਸੁੰਦਰ ਦਸਤਾਰ ਹੋਵੇ ਤੇਰੇ ਡੌਲੇ ਵਿੱਚ ਸਰਬਲੋਹ ਦਾ ਕੜਾ ਹੋਵੇ ਤੇਰੀ ਢਾਕ ਉੱਤੇ ਸਾਹਿਬਾਂ ਦੀ ਬਖਸ਼ੀ ਸ੍ਰੀ ਸਾਹਿਬ ਹੋਵੇ ਤੇਰੇ ਤੇੜ ਜਤ ਸਾਹਿਬ ਦੀ ਨਿਸ਼ਾਨੀ ਗੁਰੂ ਗੋਬਿੰਦ ਸਿੰਘ ਦਾ ਬਖਸ਼ਿਆ ਕਸ਼ਹਿਰਾ ਹੋਵੇ ਅਤੇ ਸਵਾਸ ਸਵਾਸ ਕਲਗੀਆਂ ਵਾਲਾ ਬੈਠਾ ਸਾਡੇ ਹਿਰਦੇ 'ਚ ਨਜ਼ਰ ਆਵੇ ਫਿਰ ਖਾਲਸੇ ਦੀ ਤਸਵੀਰ ਮੁਕੰਮਲ ਹੁੰਦੀ ਹੈ ਇਹ ਸਾਨੂੰ ਦਰਬਾਰ ਵਿੱਚੋਂ ਇਹ ਦਾਤਾਂ ਸਭਨਾਂ ਨੂੰ ਪ੍ਰਾਪਤ ਹੋਣ ਤੁਹਾਡੀਆਂ ਸਾਰੀਆਂ ਸੰਗਤਾਂ ਦਾ ਆਈਆਂ ਦਾ ਧੰਨਵਾਦ ਜਿਹੜਾ ਤੁਸੀਂ ਦਮੇ ਬੰਨੇ ਭਰਦੇ ਹਨ ਇਹ ਆਉਣ ਵਾਲੇ ਜਿਹੜਾ ਸਮਾਂ ਅਗਲਾ ਸਾਲ ਜਿਹੜਾ ਪ੍ਰੋਗਰਾਮ ਉਹ ਲੀਕਿਆ ਤਾਂ ਹੀ ਆ ਵੀ ਜੇ ਇਹਨਾਂ ਸੰਗਤਾਂ ਦਾ ਇਕੱਠ ਹੋਇਆ ਗੁਰੂ ਕਿਰਪਾ ਕਰੇ ਅਜੇ ਖੇਲਾ ਸਾਹਿਬ ਦੱਸੇ ਵੀ ਅਜੇ ਗੱਡੀਆਂ ਦਾ ਰੁਕਣ ਦਾ ਬੜਾ ਘੱਟ ਇੱਥੇ ਇੰਤਜ਼ਾਮ ਆ ਗਾਂਹ ਨੂੰ ਕੋਈ ਹੋਰ ਪ੍ਰੋਗਰਾਮ ਜਿੱਥੇ ਗੱਡੀਆਂ ਵੀ ਖੁੱਲ੍ਹੇ ਪੰਡਾਲ 'ਚ ਰੁਕ ਸਕਣ ਗੁਰੂ ਕਿਰਪਾ ਕਰੇ ਆਓ ਇੱਕ ਚੜ੍ਹਦੀ ਕਲਾ ਦਾ ਜੈਕਾਰਾ ਖੁਸ਼ੀਆਂ ਦਾ ਜੈਕਾਰਾ ਅਤੇ ਪੁਰਾਤਨ ਸਿੰਘਾਂ ਵਾਲਾ ਜੈਕਾਰਾ ਅਤੇ ਸਾਡੀ ਆਵਾਜ਼ ਸ੍ਰੀ ਅਨੰਦਪੁਰ ਸਾਹਿਬ ਤੱਕ ਜਾਏ ਬਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਨ ਭਾਈ ਮਹਿਲ ਸਿੰਘ ਜੀ ਚੰਡੀਗੜ੍ਹ ਵਾਲੇ ਜਿਨ੍ਹਾਂ ਦੇ ਕਵਿਸ਼ਰੀ ਜਥੇ ਪਾਸੋਂ ਆਪ ਜੀ ਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ 12 ਸਰਵਣ ਕੀਤੀਆਂ ਹਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਮੁਖੀ ਮਹਾਂਪੁਰਖ ਸਤਸੰਗ ਜੀ ਜਿਸ ਤਰ੍ਹਾਂ ਇਹਨਾਂ ਨੇ ਗੱਲ ਕੀਤੀ ਹੈ ਕਿ ਜਿਸ ਦਿਨ ਜਲਮ ਸਰਕਾਰ ਨੇ ਦਰਬਾਰ ਸਾਹਿਬ ਵਿੱਚ ਆਪਣਾ ਪੈਰ ਪਾਇਆ ਉਸ ਦਿਨ ਤੋਂ ਖਾਲਸਾ ਦੀ ਨੀਂਹ ਰੱਖੀ ਗਈ ਹੈ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨ ਅਤੇ ਸਿੰਘਾਂ ਨੇ ਬੇਨਤੀ ਕੀਤੀ ਕਿ ਜ਼ਰੂਰ ਇੱਕ ਵਾਰੀ ਇਹ ਕਲੀਅਰ ਕਰ ਦਿਓ ਵੀ ਕਈ ਵਾਰੀ ਕਈਆਂ ਨੂੰ ਭੁਲੇਖਾ ਲੱਗ ਜਾਂਦਾ ਬਈ ਜਿੰਨੇ ਵੀ ਇਹ ਨੌਜਵਾਨ ਹਨ ਸੱਚੇ ਪਾਤਸ਼ਾਹ ਕਿਰਪਾ ਕਰੇ ਇਹ ਜੋ ਬਚਨ ਮਹਾਂਪੁਰਖਾਂ ਦੇ ਹਨ ਖਾਲਿਸਤਾਨ ਦੇ ਨਾਲ ਜਿਹੜਾ ਆਪਣਾ ਘਰ ਕੌਮ ਦਾ ਆਜ਼ਾਦ ਘਰ ਖਾਲਿਸਤਾਨ ਉਸ 'ਤੇ ਸਾਰੇ ਹੀ ਪਹਿਰਾ ਦੇ ਰਹੇ ਹਨ ਉਸ 'ਤੇ ਸਾਰੇ ਹੀ ਖੜ੍ਹੇ ਹਨ ਸੋ ਆਓ ਹੁਣ ਭਾਈ ਸਾਹਿਬ ਆਪਣੇ ਕੋਲ ਪਹੁੰਚ ਚੁੱਕੇ ਹਨ ਭਾਈ ਪਿੰਦਰਪਾਲ ਸਿੰਘ ਜੀ ਸੋ ਜਿਨ੍ਹਾਂ ਦਾ ਸਮਾਂ ਕਿਉਂਕਿ ਕੱਲ੍ਹ ਭਾਈ ਸਾਹਿਬ ਜੀ ਉਹਨਾਂ ਨੇ ਕਿਹਾ ਸੀ ਵੀ
भाई महल सिंह जी होना दियां जिहड़ियां आवाजां आ उह बहुत उच्चियां ते मगरों जिहड़ा कथा दा उह बहुत थले चल जांदा काम ते पहलां साडे तों कीर्तनी जथा जरूर लायो ते भाई अंकार सिंह जी आए हुए सी पर समा ही इहो जिहा चलिया वी गांह दी गांह चल के ते भाई साहब उहनां दा वी जिहड़ा समा उह लेट आ सो भाई अंकार सिंह जी उहनां नूं हुण बेनती कीती वी आप जी बेनती रूप में मन के इन्हों तो बाद कीर्तन कर लियो क्योंकि भाई साहब जी उन्होंने अगे जाना सो एक घंटे वास्ते भाई साहब भाई पिंदरपाल सिंह जी आप जी ने कथा विचार निहाल करे सो उन्होंने तो उपरंत भाई ओंकार सिंह जी